कंट्रोवर्सी नहीं कर दे। आप जी बेनती है, आप जी पूरी बात नु सुनो। देखो बैठो प्यारे हो तुसी। मैं मुखसे वाला रहा, मेरी ये ड्यूटी है, मैनेजमेंट का काम है, मैनेजमेंट का काम है कि करना। अभी ये कोई मर्यादा नहीं इथों दी, कोई कंट्रोवर्सी वाली गल करिए तुसी इथे समाप्त करो। भाइयां बीबियां सुन सकदे हैं दसम ग्रंथ का पाठ? हां, वैसे आप जी नु ए सोना का बेनती की जाती है कि असि नहीं जबर जबर मुते गल कर लेंगे, जबर गल कर लेंगे। प्लीज स्टैंड अप एंड लीव द रूम। प्लीज स्टैंड अप एंड लीव द रूम। भाई पेटा ते ले लिए, पेटा ते ले लिए। एक खालसा जी ने ते मैनू चलो थोड़ा पता लग गया, शायद उत्थे अमेरिका दे सिटीजन ने, पर काफ़ी इंडिया विच जा के भी ये गुरमत का प्रचार करते ने। ते कथा भी इन्हां दी कल भी मैं गल कीती सी, काफ़ी भावना ना करते ने। ते बाकी जिहड़ा अज मेन कारण आपां लाइव होण दा ये आ जी, बई इन्हां दी जिहड़ी कल वाली, वैसे ये दबान मैं हुण वेख्या सी, इहो 22-12 दा हैगा आ इस महीने दा। ये वॉलनट जिहड़ा कोई कैलीफोर्निया दे विच कोई गुरद्वारा साहब दे विच दी जो एक घटना हुई सी, ते चलदी कथा दे विचों, वैसे मैं फिर जिहड़ी कथा हुण सुणी उहदे विचों तुसीं भी जरूर सुणियो, मैं ये कथा दा लिंक भी शेयर कीता अपने पेज ते आई डी ते। बाकी हुण भी काफ़ी चलो जिहड़ी पिछों 20 मिंट दी मैं शायद वीडियो हुण लाइव करांगा, इहदे विच तुसीं आप खुद वेख लैणा जिहड़ा ये निंदकां वलों ना कहा जा रहा जी वह भेटा का इन्हों का मजाक बना रहा। तो बाकी हुण पता लगा वो आप ही वो जिहड़ा बंदा कल रोक रहा सी आपां गल करदे सी ना, हुण ये वीडियो अगे वेखी आ मैं उहदे विच आप खुद कह रहा जी मैं इत्थे दा मुख सेवादार आ, ते वह प्रधान कह लो जा जी उत्थे दा प्रधान आ उह, ते उह प्रधान वलों ये सारा कुछ किया गया। पर तुसीं कथा जिहड़ी जिथों ये कहिंदे ना विवाद की कथा कर रहे फलाना धमकाना, वो कथा आपां पहला लाइव करते हैं ये चलाने हैं जी, ये 20 मिंट की कथा होगी। चलो तुसी भी प्लीज़ आप बेनती है जी इस वीडियो नू जरूर शेयर जरूर करो, क्योंकि जिस तरह हुण ये भाई साहब कहिंदे जी असी प्रचारक आ गुरु दा दित्ता खाने आ, ते सानू ये गल करनी पैनी आ। जेकर असी प्रचारकां दा इहो जे प्रचारक जिहड़े ने धड़क हो के गल गुरु साहब दी करदे हन, आपां जे उहनां दा साथ नहीं देवांगे तो ये कल फिर इस तरह के गुरु साहब के सिद्धांत की साडा जो भी पिछों हिस्टरी आ जी है ना पंथ की उन्होंने बारे कोई गलबात नहीं करेगा, इतिहास कोई उत्ते खड़ के गल नहीं करेगा, क्योंकि इस चीज़ का पिछले काफ़ी समय तो बहुत सारे चलो सारे तो नहीं आप प्रचारक कहने बहुत सारे प्रचारक इस चीज़ तो पासा वटते ने। तो पर भाई साहब ने जो तुसी कथा सुनो ये करद्या ने वा कोई इस तरह का विवाद वाली एक भी गल नहीं की। जेकर वो जिहड़े प्रधान अपने आप नूं अखवाउंदे ने मैं कहिंदा मुख सेवादार आ, जे उहनां च इन्नी विद्वता सीगी कोई तो इन्हां नूं बिठा के अपना क्वेश्चन उत्तर कर देना। तो बाकी चलो मैं जो भी कथा लाइव करदा जी आपां सुणदे हां, तो फिर लास्ट विच एंड दे विच आपां गलबात करदे हां जी। हुण विवाद आया पिछे जी कि जी गुरु महाराज का जिहड़ा है वह शरीर जिहड़ा है वह किदां गायब हो गया, यह आया है ना गुरु नानक महाराज का किदां गायब हो गया। हुण गल ते कोई होर करना चाहते सी पर इतिहासक तत्थ आ गए, हुण जे सारे स्रोत सुट दोगे तो फिर साडा क्वेश्चन यह है कि भाई किदां जाणोगे सरसा नदी ते विछोड़ा पै गया, कौन दसेगा किहड़े स्रोत तो गल करोगे। फिर एको ही रंग बचता है कि तुसी बंदगी करके उस जगह ते पहुंच जाओ कि तुसी आप पिछले इतिहास नूं जान लवो, पर वो ते फिर प्रैक्टिकल नहीं है, दूजा बैरियर उत्थे ये लग गया, वो ते प्रैक्टिकल नहीं है, इदां हो नहीं सकता। फिर करोगे की? फिर छोटे साहबजादियां दा जिक्र जिहड़ा है उन्हां दी शहीदी जिहड़ी है वह सारी गाथा जिहड़ी इन्ने सालां दी गाउंदे हो फिर सारी झूठी हो गई। पर तुहाडे प्रचारक एक पासे कहिंदे इतिहास छुट दिओ, एक पासे उन्हां नूं गा रहे ने। हुण इह विवाद आया है ना, असीं किसे दा विरोध नहीं करदे, सानूं दोवें प्यारे ने, असीं कमी दी बात करांगे, कमी कित्थे। हुण विवाद आया कि गुरु पिता दा शरीर नहीं सी,
ਤੇ ਕੁਝ ਪਿਆਰੇ ਵਿਦਵਾਨਾਂ ਨੇ ਕਿਹਾ ਨਹੀਂ ਜੀ ਇਹ ਪ੍ਰੈਕਟੀਕਲ ਨਹੀਂ ਹੈ, ਇੱਦਾਂ ਹੋਣਾ ਸਰੀਰ ਦਾ ਗੈਪ ਹੋ ਜਾਣਾ ਪ੍ਰੈਕਟੀਕਲ ਨਹੀਂ ਹੈ। ਚਲੋ ਮੰਨ ਲਿਆ ਪ੍ਰੈਕਟੀਕਲ ਨਹੀਂ ਹੈ, ਮੰਨ ਲੈਂਦੇ ਹਾਂ, ਪਰ ਇਹਦੇ ਤੇ ਰਿਸਰਚ ਦੀ ਲੋੜ ਏ, ਵਿਵਾਦ ਦੀ ਲੋੜ ਨਹੀਂ ਹੈ ਭਾਈ। ਤੁਸੀਂ ਕੌਮ ਦੀ, ਅਸੀਂ ਸਾਰੇ ਮਾਇਆ ਲੈ ਰਹੇ ਹਾਂ, ਕੌਮ ਤੋਂ ਪੈਸੇ ਲੈ ਰਹੇ ਹਾਂ, ਇਹ ਸਾਡਾ ਫਰਜ਼ ਬਣਦਾ ਇਹ ਪ੍ਰਚਾਰਕਾਂ ਦਾ ਕਿ ਅਸੀਂ ਉਹਨੂੰ ਖੋਜੀਏ, ਖੋਜ ਕੇ ਸਹੀ ਤੱਥ ਪੇਸ਼ ਕਰੀਏ। ਸ਼ੰਕਾ ਖੜਾ ਕਰਕੇ ਇਹ ਕਹਿ ਦੇਣਾ ਨਹੀਂ ਜੀ ਇਹ ਪ੍ਰੈਕਟੀਕਲ ਨਹੀਂ ਹੈ, ਸਭ ਝੂਠ ਸਾਨੂੰ ਦੱਸਿਆ ਜਾ ਰਿਹਾ, ਇਹ ਕੋਈ ਬਾਤ ਨਹੀਂ ਹੈ, ਇਹ ਕੋਈ ਹੱਲ ਨਹੀਂ ਹੈ। ਡਾਕਟਰ ਤੁਹਾਨੂੰ ਕਹੀ ਜਾਵੇ ਕਿ ਤੁਸੀਂ ਬਿਮਾਰ ਹੋ ਤੇ ਦਵਾਈ ਦੇਵੇ ਨਾ, ਤੇ ਕੀ ਡਾਕਟਰ ਸਿਆਣਾ ਮੰਨਿਆ ਜਾਏਗਾ ਭਾਈ? ਅੱਜ ਤੁਹਾਡੇ ਨਾਂ ਇੱਦਾਂ ਹੋ ਰਿਹਾ ਜੀ, ਤੁਹਾਨੂੰ ਦਵਾਈ ਨਹੀਂ ਦਿੱਤੀ ਜਾ ਰਹੀ, ਸਿਰਫ ਬਿਮਾਰੀਆਂ ਦੱਸੀਆਂ ਜਾ ਰਹੀਆਂ ਨੇ ਕਿ ਆਇਆ ਬਿਮਾਰੀਆਂ ਨੇ, ਫਿਰ ਪ੍ਰੈਕਟੀਕਲ ਹੈ ਕੀ? ਫਿਰ ਪੁੱਛਣਾ ਪਏਗਾ ਕਿ ਭਾਈ ਪਾਣੀ ਦੇ ਵਿੱਚ ਪਤਾਸੇ ਪਾਓ, ਪੰਜ ਬਾਣੀਆਂ ਦਾ ਜਾਪ ਕਰੋ। ਜੇ ਕਹਿੰਦੇ ਆ ਕਿ ਸਰੋਵਰ ਦੇ ਅੰਮ੍ਰਿਤ ਨਹੀਂ ਹੁੰਦਾ, ਤੇ ਫਿਰ ਪੰਜ ਬਾਣੀਆਂ ਦਾ ਅੰਮ੍ਰਿਤ ਕਿਵੇਂ ਬਣ ਗਿਆ? ਫਿਰ ਕੀ ਇਹ ਪ੍ਰੈਕਟੀਕਲ ਹੈ? ਕੁਝ ਚੀਜ਼ਾਂ ਜਿਹੜੀਆਂ ਨੇ ਨਾ, ਉਹ ਬਲੀਫ ਤੇ ਚੱਲਦੀਆਂ ਨੇ। ਇਹਨਾਂ ਸ਼ੰਕਿਆਂ ਚੋਂ ਥੋੜਾ ਜਿਹਾ ਉੱਤੇ ਉੱਠੋ। ਜੇ ਕੁਝ ਕਰਨਾ ਹੀ ਹੈ ਤੇ ਆਪਣੇ ਬੱਚਿਆਂ ਨੂੰ, ਜੇ ਖੁਦ ਆਪ ਜੀ ਕੋ ਸੰਭਾਵਨਾ ਹੈ ਤੇ ਖੋਜ ਕਰਿਆ ਕਰੋ। ਖੋਜ ਕਰਨੀ ਜ਼ਰੂਰੀ ਹੈ, ਸਿੱਖ ਬਣਨਾ ਜ਼ਰੂਰੀ ਹੈ, ਸਿੱਖਣਾ ਜ਼ਰੂਰੀ ਹੈ। ਇਹ ਕਿੱਦਾਂ ਦਾ ਸਿੱਖ ਹੈ? ਸਿੱਖ ਦਾ ਕੁਝ ਵੀ ਨਹੀਂ, ਆਸੇ ਪਾਸਿਓਂ ਗੱਲਾਂ ਸੁਣੀ ਜਾਂਦਾ, ਰੌਲਾ ਪਾਈ ਜਾਂਦਾ ਬਸ। ਇਹ ਕਿੱਦਾਂ ਦੀ ਸਿੱਖੀ ਹੋਈ ਭਾਈ ਤੁਹਾਡੀ? ਖੋਜ ਕਰੀਏ, ਲੱਭੀਏ ਕੀ ਹੈ। ਜਦੋਂ ਤੁਸੀਂ ਖੋਜਣ ਜਾਓਗੇ ਨੇ ਫੇਸਬੁੱਕ ਤੇ, ਤੇ ਉਹਨਾਂ ਨੇ ਆਪਣੇ ਪਿੱਛੇ ਕਾਫੀ ਸੰਗਤ ਵੀ ਲਾਈ ਹੈ ਜਿਹੜੀ ਦਸਮ ਗ੍ਰੰਥ ਦੀ ਪੂਰੀ ਵਿਰੋਧੀ ਹੈ। ਦਸਮ ਗ੍ਰੰਥ ਦੀ ਗੱਲ ਕਿਤੇ ਹੁੰਦੀ ਤੇ ਉਹ ਪਹੁੰਚ ਜਾਂਦੇ ਸਾਰੀ ਫੌਜ ਲੈ ਕੇ, ਤੇ ਅਸੀਂ ਪੁੱਛਿਆ ਚਲੋ ਦੱਸੋ ਦਸਮ ਗ੍ਰੰਥ ਆਇਆ ਕਿਵੇਂ? ਦਸਮ ਗ੍ਰੰਥ ਅੱਜ ਤੋਂ ਕੁਝ ਸਾਲ ਪਹਿਲਾਂ ਕੀ ਇੱਕ ਗ੍ਰੰਥ ਸੀ? ਇਹਦਾ ਰੂਪ ਕੀ ਸੀ? ਨਹੀਂ ਪਤਾ। ਕਹਿੰਦੇ ਬਸ ਇੰਨਾ ਪਤਾ ਸਾਡੇ ਬਜ਼ੁਰਗਾਂ ਨੇ ਦੱਸਿਆ ਸੀ ਕੁਝ ਸਾਲ ਪਹਿਲਾਂ ਦਸਮ ਗ੍ਰੰਥ ਨਹੀਂ ਸੀ। ਚਲੋ ਮੰਨ ਲੈਂਦੇ ਨਹੀਂ ਸੀ, ਪਰ ਕੀ ਸੀ ਉਦੋਂ? ਉਦੋਂ ਜੁਦਾ ਜੁਦਾ ਪੋਥੀਆਂ ਸੀ, ਵੱਖ ਵੱਖ ਪੋਥੀਆਂ ਸੀ ਮਹਾਰਾਜ। ਕੰਟਰੋਵਰਸੀ ਨਹੀਂ ਕਰਦੇ ਆਪ ਜੀ, ਬੇਨਤੀ ਹੈ ਆਪ ਜੀ ਪੂਰੀ ਬਾਤ ਨੂੰ ਸੁਣੋ। ਵੇਖੋ ਬੈਠੋ ਪਿਆਰੇ ਹੋ ਤੁਸੀਂ, ਹਾਂਜੀ ਖਾਲਸਾ ਜੀ। ਇਹ ਸ਼ਖਸ ਜਿਹੜਾ ਸ਼ਖਸ ਹੈਗਾ ਜੀ, ਆਪਣੇ ਆਪ ਨੂੰ ਕਹਿੰਦਾ ਜੀ ਮੈਂ ਮੁੱਖ ਸੇਵਾਦਾਰ ਹਾਂ, ਅਤੇ ਇਹ ਰੋਕ ਲਾ ਰਿਹਾ। ਜਿਹੜੀ ਤੁਸੀਂ ਆ ਵੀਡੀਓ ਪਿਛਲੀ ਕਾਫੀ ਸੁਣੀ ਆ, ਇਹਦੇ ਵਿੱਚ ਵੇਖ ਲਓ ਕੋਈ ਵਿਵਾਦ ਵਾਲੀ ਗੱਲ ਉਸ ਖਾਲਸਾ ਜੀ ਨੇ ਜੇ ਕੀਤੀ ਹੋਵੇ ਤਾਂ, ਕੋਈ ਵੀ ਐਸੀ ਗੱਲ ਨਹੀਂ ਕੀਤੀ, ਪਰ ਇਹ ਦੇਖ ਲਓ ਬੰਦਿਆਂ ਦਾ ਇੱਕ ਉਹਨਾਂ ਦੇ ਸਿਰ ਚੜ੍ਹ ਕੇ ਉਹ ਪ੍ਰਧਾਨਗੀ ਦਾ ਜਿਹੜਾ ਖਮਾਰ ਚੜ੍ਹਿਆ ਉਹ ਬੋਲ ਰਿਹਾ ਜੀ। ਅਤੇ ਬਾਕੀ ਇਹਦੇ ਸਰੂਪ ਬਾਰੇ ਤੁਹਾਨੂੰ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ, ਆਪਾਂ ਮੈਂ ਉਹਦੇ ਬਾਰੇ ਜ਼ਿਆਦਾ ਤਾਂ ਨਹੀਂ ਕਹਿਣਾ ਚਾਹੁੰਦਾ, ਵੀ ਜੋ ਆਪਣਾ ਇਹ ਕਿੰਨਾ ਕੁ ਫੋਲੋ ਕਰਦਾ ਹੋਊਗਾ ਜਿਹੜਾ ਇਹ ਪ੍ਰਧਾਨ ਤਾਂ ਉੱਥੇ ਬਣਿਆ ਆ। ਅਤੇ ਮੈਂ ਬਾਕੀ ਕੱਲ੍ਹ ਵੀ ਗੱਲ ਕੀਤੀ ਸੀ, ਆਪਾਂ ਇਹ ਨਹੀਂ ਕਹਿੰਦੇ ਵੀ ਚਲੋ ਪਿਆਰ ਹੋਣਾ ਚਾਹੀਦਾ ਜਿਹੋ ਜਿਹੇ ਸਰੂਪ ਨਹੀਂ ਵੀ ਬਣਿਆ, ਪਰ ਗੁਰੂ ਸਾਹਿਬ ਦੇ ਸਿਧਾਂਤ ਨੂੰ ਤਾਂ ਤੁਸੀਂ ਜਾਣੋ ਪਹਿਲਾਂ ਦੇਖ ਲਓ ਆਪ। ਹੁਣ ਤੁਸੀਂ ਨਿਰਣਾ ਕਰਨਾ ਜੀ, ਖਾਲਸਾ ਜੀ ਜਿੰਨੇ ਵੀ ਇਹ ਵੀਡੀਓ ਵੇਖ ਰਹੇ ਸੁਣ ਰਿਹਾ, ਦੇਖੋ ਹੱਥ ਜੋੜ ਕਰਕੇ ਬੇਨਤੀ ਆ, ਵਿਵਾਦ ਪੰਥ ਦੇ ਵਿੱਚ ਕੋਈ ਨਹੀਂ ਹੈਗਾ। ਅਸੀਂ ਵੀ ਹੁਣ ਇੱਥੇ ਇਹਨਾਂ ਕੰਟਰੀਆਂ 'ਚ ਆ ਗਏ, ਆਪਾਂ ਸਮਝਦਾਰ ਹਾਂ, ਆਪਾਂ ਆਪਣੇ ਕਾਰੋਬਾਰ ਕੀਤੇ ਆ, ਗੁਰੂ ਸਾਹਿਬ ਜੀ ਦੀ ਜੋ ਆਪਾਂ ਅਰਦਾਸ ਬੇਨਤੀਆਂ ਕਰਕੇ, ਅਰਦਾਸ 'ਤੇ ਵੀ ਕਿੰਤੂ ਕਰਦੇ ਆ, ਜੇਕਰ ਦਸਮ ਨਹੀਂ ਹੋਊਗਾ ਤਾਂ ਆਪਣੀ ਅਰਦਾਸ ਵੀ ਨਹੀਂ ਹੋਊਗੀ। ਅਰਦਾਸ ਤਾਂ ਹਰ ਕੋਈ ਮਨੁੱਖ ਕਰਦਾ ਜੀ, ਚਾਹੇ ਉਹ ਗੁਰੂ ਸਾਹਿਬ ਜੀ ਨੂੰ ਥੋੜ੍ਹਾ ਪਿਆਰ ਕਰਦਾ ਜਾਂ ਜ਼ਿਆਦਾ ਕਰਦਾ। ਪਰ ਇਹ ਜਿਹੜੀਆਂ ਇਹ ਵੀਡੀਓ, ਵੈਸੇ ਮੈਂ ਇੱਕ ਵਾਰੀ ਫਿਰ ਦੱਸਦਾ ਜੀ, ਇਹੋ ਖਾਲਸਾ ਜੀ ਦੀ ਕਥਾ ਲਾਈਵ ਡੇ 4 ਜਿਹੜਾ ਹੈ ਨਾ ਵਾਲਟ ਕੈਲੀਫੋਰਨੀਆ 22/12/2019 ਦਾ ਇਹ ਦੀਵਾਨ ਸੀਗਾ ਜੀ। ਚਲੋ ਸਾਨੂੰ ਤਾਂ ਇਹ ਕੱਲ੍ਹ ਹੀ ਪਤਾ ਲੱਗਾ ਸੀ, ਅਤੇ ਬਾਕੀ ਆ ਵੀਡੀਓ ਸੁਣ ਕੇ ਤੁਸੀਂ ਫੈਸਲਾ ਹੁਣ ਖੁਦ ਕਰਨਾ ਜੀ। ਅਤੇ ਬਾਕੀ ਇੱਕ ਬੇਨਤੀ ਹੈ, ਜਿਸ ਤਰ੍ਹਾਂ ਹੁਣ ਸੰਗਤ ਸਾਰੀ ਬੈਠੀ ਆ, ਵੇਖੋ ਕਿੰਨੇ ਸਿੰਘ ਬੈਠੇ ਨੇ, ਪਰ ਕਿਸੇ ਦੀ ਇੰਨੀ ਜ਼ਰੂਰਤ ਨਹੀਂ ਪਈ ਵੀ ਉਹਨਾਂ ਦੀ ਗੱਲ ਤਾਂ ਸੁਣ ਲੈਂਦੇ ਹੋ, ਜਿਹੜੀ ਤੁਸੀਂ ਗੱਲ ਕਰਨੀ ਆਪਾਂ ਬਾਅਦ ਵਿੱਚ ਕਰ ਸਕਦੇ ਹਾਂ। ਚਲੋ ਤਾਂ ਆਪਾਂ ਨੂੰ ਵਿਵਾਦ ਨਹੀਂ ਕਰਨਾ ਚਾਹੀਦਾ, ਗੁਰੂ ਸਾਹਿਬ ਦਾ ਪ੍ਰਕਾਸ਼ ਆ ਉੱਥੇ,
ਪਰ ਸਾਡੀ ਹੁਣ ਇੰਨੀ ਵੀ ਹਿੰਮਤ ਨਹੀਂ ਹੈ ਜੇਕਰ ਕੋਈ ਪ੍ਰਚਾਰਕ ਨਿਧੜਕ ਹੋ ਕੇ ਆਪਣੇ ਸਿਧਾਂਤ ਦੀ ਗੱਲ ਕਰਦਾ ਤਾਂ ਆਪਾਂ ਨੂੰ ਵੀ ਹੁਣ ਚਾਹੀਦਾ ਕੁਝ ਨਾ ਕੁਝ ਉਹਨਾਂ ਦਾ ਸਾਥ ਦੇਣਾ ਅਤੇ ਬਾਕੀ ਆ ਵੀਡੀਓ ਸਾਰੀ ਫਿਨਿਸ਼ ਕਰ ਲੈਂਦੇ ਹਾਂ ਜੀ। ਕੋਈ ਮਰਿਆਦਾ ਨਹੀਂ ਇੱਥੋਂ ਦੀ। ਅੱਛਾ, ਆਪ ਜੀ ਨੂੰ ਇੱਕ ਬੇਨਤੀ ਕਰਦੇ ਹਾਂ ਸੰਗਤ ਨੂੰ ਕਿ ਅਸੀਂ ਕੋਈ ਕੰਟਰੋਵਰਸ਼ੀਅਲ ਗੱਲ ਕੀਤੀ। ਠੀਕ ਹੈ, ਸਤ ਬਚਨ ਨੇ, ਅਸੀਂ ਸਮਾਪਤੀ ਕਰ ਦਿੰਦੇ, ਪਰ ਆਪ ਜੀ ਨੂੰ ਇੱਕ ਬੇਨਤੀ ਹੈ ਕਿ ਇਹ ਜਿਹੜੀ ਕਥਾ ਹੈ ਨਾ ਹੋਈ, ਬੇਨਤੀ ਵੇਖੋ ਅਸੀਂ ਛੋਟੇ ਭਾਈ ਤਰੇ ਤੌਰ ਤੇ ਬੇਨਤੀ ਕਰ ਸਕਦੇ ਨਾ, ਬੇਨਤੀ ਹੈ। ਹਾਂਜੀ ਖਾਲਸਾ ਜੀ, ਕੱਲ ਵੀ ਕੁਝ ਕਮੈਂਟ ਆ ਰਹੇ ਸੀ ਵੀ ਖਾਲਸਾ ਜੀ ਨੇ ਕੋਈ ਆਂਸਰ ਨਹੀਂ ਦਿੱਤਾ। ਆਂਸਰ ਨਹੀਂ ਸਾਰੇ ਦਿੱਤੇ ਆ ਜੀ, ਆਹ ਸਾਰੀ ਵੀਡੀਓ ਵੇਖ ਕੇ ਆਪ ਜੀ ਵੀ ਵੇਖ ਲਿਓ, ਕਿਉਂਕਿ ਕੱਲ੍ਹ ਵਾਲੀ ਜਿਹੜੀ ਵੀਡੀਓ ਸੀ ਉਹਦਾ ਬਹੁਤ ਥੋੜ੍ਹਾ ਹੀ ਕਲਿੱਪ ਸੀ, ਅਤੇ ਇਹ ਹੁਣ ਸਾਰੀ ਵੀਡੀਓ ਵੇਖ ਕੇ ਤੁਸੀਂ ਖੁਦ ਜਾਣ ਜਾਓਗੇ ਜੀ ਕਿ ਇਹਨੂੰ, ਇਹ ਆਪ ਜੀ ਕੋਲ ਲਾਈਵ ਹੈ, ਇਹਨੂੰ ਦੁਬਾਰਾ ਸਾਰੀ ਸੁਣਿਓ ਅਤੇ ਧਿਆਨ ਵੇਖਿਓ ਕਿ ਮਕਸਦ ਕੀ ਹੈ। ਅਸੀਂ ਤੁਹਾਨੂੰ ਕੰਟਰੋਵਰਸ਼ੀਅਲ ਨਹੀਂ ਪਾ ਰਹੇ, ਅਸੀਂ ਤੁਹਾਨੂੰ ਉਹਦੇ ਚੋਂ ਕੱਢ ਰਹੇ ਹਾਂ ਕਿ ਨਹੀਂ ਭਾਈ ਖੋਜ ਕਰੀਏ, ਨਹੀਂ ਭਾਈ ਉਹਨੂੰ ਸਮਝੀਏ, ਨਹੀਂ ਭਾਈ ਇਹ ਇੱਦਾਂ ਚੀਜ਼ਾਂ ਨਹੀਂ ਨੇ, ਕੁਝ ਸਾਡੇ ਇਤਿਹਾਸਕ ਸਰੋਤ ਨੇ। ਇੱਕ ਚੀਜ਼ ਜਿਹੜੀ ਹੈ ਇਹਨੂੰ ਮੋਟੇ ਜਿਹੇ ਰੂਪ 'ਚ ਸਮਝੀਏ ਅਸੀਂ ਸਾਰੇ ਗੁਰ ਭਾਈ ਬਹਿ ਕੇ ਕਿ ਕੋਈ ਵੀ ਜਿਹੜੀ ਬਾਤ ਹੈ ਨਾ ਉਹਦੀ ਪਹਿਲਾਂ ਤੋਂ ਇੱਕ ਇਮੇਜ ਨਾ ਬਣਾਈਏ, ਕੋਈ ਵੀ ਬਾਤ ਹੋ ਰਹੀ ਹੈ ਉਹਨੂੰ ਪੂਰਾ ਸੁਣੀਏ ਵਿਚਾਰੀਏ ਫਿਰ ਉਹਦੇ 'ਤੇ ਕੋਈ ਫੈਸਲਾ ਲਈਏ। ਇਹ ਵੀ ਸਾਡੀ ਕਮੀ ਹੈ ਕਿ ਅਸੀਂ ਜਿਹੜਾ ਹੈ ਉਹ ਇੱਕ ਗੱਲ ਨੂੰ ਉਸੇ ਵੇਲੇ ਜਿਹੜਾ ਹੈ ਸਾਨੂੰ ਲੱਗਦਾ ਕਿ ਰੌਲਾ ਪੈ ਜਾਏਗਾ, ਇੱਦਾਂ ਦਾ ਕੁਝ ਨਹੀਂ ਹੈ। ਇਹ ਸਾਰੇ ਆਪ ਜੀ ਦੇ ਇਤਿਹਾਸਕ ਸਰੋਤ ਨੇ ਅਤੇ ਇਤਿਹਾਸਕ ਸਰੋਤਾਂ ਨੂੰ ਖੋਜਣ ਦੀ ਆਪ ਜੀ ਨੂੰ ਪ੍ਰੇਰਨਾ ਦੇ ਰਹੇ ਹਾਂ। ਜਦੋਂ ਤੁਸੀਂ ਇਤਿਹਾਸਕ ਸਰੋਤਾਂ ਨੂੰ ਖੋਜੋਗੇ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਜਿਹੜੇ ਆਪ ਜੀ ਦੇ ਬੱਚੇ ਨੇ ਉਹਨਾਂ ਦੇ ਮਨਾਂ 'ਚ ਸ਼ੰਕੇ ਨਹੀਂ ਰਹਿਣਗੇ, ਉਹਨਾਂ ਦੇ ਮਨਾਂ ਦੇ ਵਿੱਚ ਇੱਕ ਵਿਵਾਦ ਨਹੀਂ ਰਹੇਗਾ, ਉਹਨਾਂ ਦੇ ਅੰਦਰ ਇੱਕ ਸਿੱਖੀ ਕਮਾਉਣ ਦਾ ਇੱਕ ਅੰਦਾਜ਼ ਵੱਖਰਾ ਰਹੇਗਾ, ਇੱਕ ਰੰਗ ਰਹੇਗਾ। ਅਤੇ ਨਹੀਂ ਤਾਂ ਕੀ ਹੋਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਅਸੀਂ ਸਿਰਫ ਵਿਵਾਦਾਂ 'ਚ ਹੀ ਘਿਰੇ ਰਹਿਣਾ ਹੈ, ਸਿਰਫ ਵਿਵਾਦਾਂ ਦੇ ਵਿੱਚ, ਕਿਉਂਕਿ ਖੋਜ ਸਾਡੇ ਕੋਲ ਨਹੀਂ ਹੈ। ਜਿਉਂ ਜਿਉਂ ਤੁਸੀਂ, ਇਹ ਬੜੀ ਆਪ ਜੀ ਨੂੰ ਬੇਨਤੀ ਹੈ ਕਿ ਜਿਉਂ ਜਿਉਂ ਤੁਸੀਂ ਖੋਜ ਕਰੋਗੇ, ਜਿਉਂ ਜਿਉਂ ਤੁਸੀਂ ਉਸ ਮਹਾਰੰਗ ਨੂੰ ਮਾਣੋਗੇ, ਬਾਕੀ ਕੋਈ ਦਿੱਕਤ ਨਹੀਂ ਹੈ। ਭਾਈ ਸਾਹਿਬ ਹੋਣਾ ਕਿਹਾ ਸਮਾਪਤੀ, ਹੁਣੇ ਸਮਾਪਤੀ ਹੈ। ਇੱਕ ਆਪ ਜੀ ਕੋ ਭੇਟਾ ਜਿਹੜੀ ਉਹ ਲੈ ਕੇ ਜਾਣੀ ਹੈ ਆਪ ਜੀ ਨੂੰ, ਇਹ ਜਿਹੜੀਆਂ ਚੀਜ਼ਾਂ ਨੇ ਨਾ ਇਹ ਸੋਚਿਓ ਬਹਿ ਕੇ ਆਪ ਜੀ। ਭੇਟਾ ਵਾਲੀ ਦੁਬਾਰਾ ਇਹਨੀ ਫਿਰ ਗੱਲ ਕਰ ਦਿੱਤੀ ਆ, ਖਾਲਸਾ ਜੀ ਨੇ ਪਹਿਲਾਂ ਵੀ ਨਹੀਂ ਕਿਹਾ ਸੀ ਵੀ ਆਪਾਂ ਭੇਟਾ ਮਾਇਆ ਦੀ ਨਹੀਂ, ਅਤੇ ਹੋ ਸਕਦਾ ਸੀ ਤੇਲ ਲਈ ਕੁਛ ਡਾਲਰ ਲੈ ਲਈਏ, ਪਰ ਇਹ ਚੀਜ਼ ਨੂੰ ਬੜਾ ਉਭਾਰਿਆ ਗਿਆ ਕੱਲ੍ਹ ਦਾ ਜੀ ਭੇਟਾ 'ਤੇ। ਅਖੇ ਜੀ ਉਹ ਪੈਸਿਆਂ ਵਾਲੀ ਭੇਟਾ ਮੰਗਦੇ ਸੀ ਅਤੇ ਉਹ ਪ੍ਰਧਾਨ ਵੱਲੋਂ ਵੀ ਇਹੋ ਕਿਹਾ ਜਾਣਾ ਜੀ ਤੁਹਾਡੀ ਭੇਟਾ ਮਿਲ ਜਾਊਗੀ, ਹੈ ਨਾ, ਕਿਉਂਕਿ ਇਹ ਜਿਹੇ ਜੋ ਵੀ ਇਹ ਪ੍ਰਧਾਨ ਨੇ ਇਹਨਾਂ ਨੂੰ ਸਿਰਫ ਇਹੀ ਆ ਮਾਇਆ ਇਕੱਠੀ ਕਰਨ ਦਾ ਹੀ, ਅਤੇ ਇਹਨਾਂ ਦਾ ਹੁਣ ਕਿਉਂਕਿ ਉਹਨਾਂ ਨੇ ਕੋਈ ਗੱਲਾਂ ਹੀ ਇਸ ਤਰ੍ਹਾਂ ਦੀਆਂ ਕੀਤੀਆਂ, ਉਹਨਾਂ ਕੋਲ ਜਵਾਬ ਨਹੀਂ ਸੀ, ਇੱਕ ਜਵਾਬ ਇਹੀ ਸੀ ਕਿਉਂਕਿ ਉਹਦੇ ਉਹਨਾਂ ਦੇ ਅੰਡਰ ਇਹ ਗੁਰਦੁਆਰਾ ਜੋ ਵੀ ਆ ਵੀ ਇਹਨਾਂ ਨੂੰ ਬੇਇੱਜ਼ਤ ਕਰਕੇ ਇੱਥੋਂ ਕੱਢ ਦਿੱਤਾ ਜਾਵੇ, ਆਉਣ ਵਾਲੇ ਸਮੇਂ 'ਚ ਇਹ ਦੁਬਾਰਾ ਇਹ ਪ੍ਰਚਾਰ ਨਾ ਕਰ ਸਕਣ। ਪਰ ਇਹ ਗੱਲ ਨਹੀਂ ਹੈਗੀ, ਉਹ ਚੜ੍ਹਦੀ ਕਲਾ ਵਾਲੇ ਸਿੰਘ ਨੇ ਖਾਲਸਾ ਜੀ, ਉਹ ਅੱਗੇ ਤੋਂ ਵੀ ਇਸ ਤੋਂ ਵੀ ਸਮਾਂ ਦੁੱਗਣਾ ਤਿੱਗਣਾ ਹੋਰ ਪ੍ਰਚਾਰ ਵਧਾਉਣਗੇ ਆਪਣਾ, ਅਤੇ ਅਸੀਂ ਵੀ ਅਤੇ ਸੁਣਨ ਵਾਲੇ ਵੀ ਆਪ ਜੀ ਨੂੰ ਬੇਨਤੀ ਆ ਜੀ, ਜਿਹੜੇ ਇਸ ਤਰ੍ਹਾਂ ਦੇ ਪ੍ਰਚਾਰਕ ਨੇ ਨਿਧੜਕ ਹੋ ਕੇ ਗੱਲ ਕਰਦੇ ਨੇ, ਹੁਣ ਸਾਡਾ ਫਰਜ਼ ਬਣਦਾ ਜੀ, ਸਾਡਾ ਕੋਈ ਪੈਸਾ ਨਹੀਂ ਲੱਗਦਾ ਵੀਡੀਓ ਸ਼ੇਅਰ ਕਰਨ ਦਾ ਜਾਂ ਅੱਗੇ ਅੱਗੇ ਤੋਂ ਅੱਗੇ ਵਧਾਉਣ ਦਾ ਜੀ, ਸਾਡਾ ਬਸ ਇੱਕੋ ਹੀ ਹੁੰਦਾ ਜੇ ਆਪਾਂ ਇਹੋ ਜਿਹਿਆਂ ਨੂੰ ਸ਼ੇਅਰ ਕਰੀਏ। ਹੋਰ ਵੀ ਆਪਾਂ ਗਾਉਣ ਵਜਾਉਣ ਵਾਲਿਆਂ ਨੂੰ ਕਰਦੇ ਹਾਂ ਪ੍ਰਮੋਟ, ਬਹੁਤ ਸਾਰੇ ਕਰਦੇ ਨੇ, ਅਤੇ ਪਰ ਇਹੋ ਜਿਹਾ ਹੁਣ ਸਾਡਾ ਆਪਣਾ ਫਰਜ਼ ਵੀ ਆਪਾਂ ਪਛਾਣੀਏ ਜੀ। ਖਾਸ ਕਰਕੇ ਬੇਨਤੀ ਜਿਨ੍ਹਾਂ ਜਿਨ੍ਹਾਂ ਵੀਰਾਂ ਨੂੰ ਲੱਗਾ ਇਹ ਵਿਵਾਦਕ ਹੈ ਜਾਂ ਕੰਟਰੋਵਰਸ਼ਲੀ ਹੈ, ਉਹਨਾਂ ਨੂੰ ਇੱਕ ਬੇਨਤੀ ਹੱਥ ਜੋੜ ਕੇ ਕਿ ਗੁਰੂ ਮਹਾਰਾਜ ਦਾ ਇੱਕ ਸਾਹਮਣੇ ਸਰੂਪ ਧਾਰਨ ਕਰਕੇ, ਸਤਿਗੁਰੂ ਨੂੰ ਨਮਸਕਾਰ ਕਰਕੇ ਬਿਲਕੁਲ ਨਿਊਟਰਲ ਹੋ ਕੇ ਇਹਨੂੰ ਇੱਕ ਵਾਰ ਦੁਬਾਰਾ ਸੁਣਿਓ। ਜੇ ਆਪ ਜੀ ਨੂੰ ਸਾਡੀ ਕੋਈ ਗਲਤੀ ਲੱਗੇਗੀ ਤੇ ਅਸੀਂ ਸੰਗਤ ਕੋ ਮਾਫੀ ਦੇ ਹੱਕਦਾਰ ਹਾਂ, ਮਾਫੀ ਮੰਗਾਂਗੇ ਕਿ ਭਾਈ ਮਾਫ। ਹਾਂਜੀ ਖਾਲਸਾ ਜੀ, ਉਹਨਾਂ ਨੇ ਇਹੋ ਹੀ ਭੇਟਾ ਮੰਗੀ ਸੀ ਵੀ ਆਹ ਜਿਹੜੀ ਰਿਕਾਰਡਿੰਗ ਪਈ ਆ ਇਹਦੇ ਵਿੱਚ ਜੇ ਤੁਹਾਨੂੰ ਕੋਈ ਗਲਤ ਗੱਲ ਲੱਗਦੀ ਜਾਂ ਕਿਵੇਂ ਵੀ ਦੁਬਾਰਾ ਇਹਦੀ ਸੁਣਦੀ ਸੁਣਿਓ ਜ਼ਰੂਰ, ਉਹ ਭੇਟਾ ਮੰਗ ਰਹੇ ਨੇ। ਜਦਕਿ ਕੱਲ੍ਹ ਦਾ ਹੀ ਇਹ ਜਿਹੜੇ ਆਪਣੇ ਆਪ 'ਚ ਫੇਸਬੁੱਕ 'ਤੇ ਜਾਂ ਇਹਨਾਂ ਨੇ ਕਾਫੀ ਦੇਰ ਦੇ ਆਪਣੇ ਜੋ ਪੇਜ ਚਲਾਉਂਦੇ ਨੇ ਅਤੇ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਸ਼ਾਇਦ ਪੈਸੇ ਦੀ ਭੇਟਾ ਹੀ ਪੈਸੇ ਦੀ ਭੇਟਾ, ਅਤੇ
ਬਾਕੀ ਵੀਡੀਓ ਸੁਣਦੇ ਹਾਂ ਜੀ। ਕਿਉਂਕਿ ਇਹ ਕਰਮ ਕਰਨਾ ਸਾਡਾ ਸੁਭਾਅ ਹੀ ਨਹੀਂ ਹੈ, ਕਿਸੇ ਕੰਟਰੋਵਰਸੀ ਨੂੰ ਜਨਮ ਦੇਣਾ ਸਾਡਾ ਸੁਭਾਅ ਹੀ ਨਹੀਂ ਹੈ। ਅਸੀਂ ਤੇ ਦੱਸ ਰਹੇ ਹਾਂ ਕਿ ਕੰਟਰੋਵਰਸੀ ਇਦਾਂ ਪੈਦਾ ਹੁੰਦੀ ਹੈ ਤੇ ਇਦਾਂ ਇਹਦੇ ਤੋਂ ਪਾਰ ਜਾਣਾ ਹੈ, ਤੇ ਇਹ ਸਾਡਾ ਫਰਜ਼ ਵੀ ਬਣਦਾ ਹੈ। ਪ੍ਰਚਾਰਕ ਹੋਣ ਦੇ ਨਾਤੇ ਸਾਡਾ ਫਰਜ਼ ਵੀ ਬਣਦਾ ਹੈ ਕਿ ਕੌਮ ਦੇ ਜੀਆਂ ਨੂੰ ਇਹਨਾਂ ਵਿਵਾਦਾਂ ਤੋਂ ਪਾਰ ਲੈ ਕੇ ਜਾਣਾ ਜਿੱਥੇ ਉਹ ਸਿੱਖੀ ਕਮਾ ਸਕਣ ਤੇ ਇਹ ਫਾਲਤੂ ਦੇ ਵਾਦ ਵਿਵਾਦ ਤੋਂ ਬਚ ਸਕਣ, ਤੇ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਭਾਈ। ਥੋੜੀ ਜਿਹੀ ਬਾਤ ਨੂੰ ਜਿਹੜਾ ਹੈ ਉਹ ਆਪ ਜੀ ਨੂੰ ਸਤਿਗੁਰੂ ਨੇ ਬੜੀ ਸੋਹਣੀ ਸੇਵਾ ਦਿੱਤੀ ਹੈ ਕਿ ਤੁਸੀਂ ਮੁੱਖ ਸੇਵਾਦਾਰ ਹੋ, ਕਿਸੇ ਨੂੰ ਸਤਿਗੁਰੂ ਨੇ ਸਭਨਾਂ ਨੂੰ ਸੇਵਾਦਾਰ ਦਿੱਤੀ ਹੈ। ਆਪਣੀ ਸੇਵਾ ਨੂੰ ਆਪ ਜੀ ਦੀ ਸੇਵਾ ਤੇ ਸਗੋਂ ਜ਼ਿਆਦਾ ਬਣਦੀ ਹੈ ਕਿ ਕੌਮ ਨੂੰ ਇਕੱਠਿਆਂ ਕਰਕੇ ਬਿਠਾਉਣਾ, ਇਹਨਾਂ 'ਚ ਵਿਚਾਰ ਕਰਾਉਣੀ ਕਿ ਭਾਈ ਅਸੀਂ ਇਹਨਾਂ ਵਿਵਾਦਾਂ ਤੋਂ ਪਾਰ ਕਿੱਦਾਂ ਜਾਣਾ ਹੈ, ਸਾਡੇ ਬੱਚੇ ਜਿਹੜੇ ਨੇ ਉਹਨਾਂ ਦੇ ਅੰਦਰ ਉਹ ਸਿੱਖੀ ਦੇ ਰੰਗ ਕਿਵੇਂ ਭਰਨੇ ਨੇ, ਕਿਵੇਂ ਜਿਹੜਾ ਇਹ ਅਸੀਂ ਆਪਣੇ ਇਹ ਜਿਹੜੀਆਂ ਸਾਡੇ ਪਿੱਛੇ ਇਤਿਹਾਸ ਦੇ ਵਿੱਚ ਗ੍ਰੰਥਾਂ ਦੇ ਵਿੱਚ ਕੁਝ ਕਮੀਆਂ ਨੇ ਉਹਨਾਂ ਦੀ ਅੱਗੇ ਰਿਸਰਚ ਕਿਵੇਂ ਲੈ ਕੇ ਜਾਣੀ, ਕਿਵੇਂ ਅਸੀਂ ਇਹਨਾਂ ਨੂੰ ਹੋਰ ਨਿਖਾਰ ਕੇ ਲੈ ਕੇ ਆਉਣਾ। ਸਾਰੀਆਂ ਕੌਮਾਂ ਵਰਕ ਕਰ ਰਹੀਆਂ ਨੇ, ਆਪਣੇ ਕੈਲੰਡਰਾਂ 'ਤੇ ਵਰਕ ਕਰ ਰਹੀਆਂ ਨੇ, ਆਪਣੇ ਇਤਿਹਾਸਿਕ ਤੱਥਾਂ 'ਤੇ ਵਰਕ ਕਰ ਰਹੀਆਂ ਨੇ, ਆਪਣੇ ਸਾਰੇ ਸਰੋਤਾਂ 'ਤੇ ਬੇਅੰਤ ਮਿਹਨਤ ਕਰਨ ਰਹੀਆਂ ਨੇ, ਅਤੇ ਕੀ ਅਸੀਂ ਇੱਦਾਂ ਹੀ ਕਰ ਦੇਣਾ ਕਿ ਖਤਮ ਕਰ ਦੇਣਾ ਇਹਨੂੰ? ਜੇ ਅਸੀਂ ਵਿਵਾਦਾਂ 'ਚੋਂ ਨਹੀਂ ਨਿਕਲੇ ਤਾਂ ਸਾਡੇ ਬੱਚਿਆਂ ਦਾ ਕੀ ਹੋਏਗਾ? ਕੀ ਉਹ ਨਿਕਲਣਗੇ? ਫਿਰ ਉਹਨਾਂ ਨੇ ਆਉਣ ਵਾਲੇ ਦਿਨਾਂ 'ਚ ਕਹਿਣਾ ਹੈ ਕਿ ਭਾਈ ਦਫਾ ਕਰੋ, ਇਹ ਤੇ ਇੱਕ ਆਹ ਗੱਲ ਕਹਿੰਦਾ ਇੱਕ ਆਹ ਕਹਿੰਦਾ। ਅਸੀਂ ਕਹਿੰਦੇ ਹਾਂ ਤੁਸੀਂ ਖੋਜੋ, ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਮੰਨੋ ਜਾਂ ਨਾ ਮੰਨੋ, ਖੋਜਣ ਤੋਂ ਬਾਅਦ ਫੈਸਲਾ ਕਰਿਓ ਸਹੀ ਕੀ ਹੈ ਤੇ ਗਲਤ ਕੀ ਹੈ, ਸਹੀ ਕੀ ਹੈ ਤੇ ਗਲਤ ਕੀ ਹੈ। ਇਹ ਸਾਰੀ ਚੀਜ਼ ਨੂੰ ਭਾਈ ਖੋਜ ਲਿਓ, ਤੇ ਜੇ ਅਸੀਂ ਨਾ ਕਹਿ ਕੇ ਜਾਵਾਂਗੇ ਇਸ ਗੁਰੂ ਦੀ ਮਾਰ ਸਾਨੂੰ ਖਾਣੀ ਪੈਣੀ, ਫਿਰ ਸਾਨੂੰ ਪ੍ਰਚਾਰ ਕਰਨ ਦਾ ਕੀ ਹੱਕ ਹੈ? ਫਿਰ ਅਸੀਂ ਵੀ ਆਪ ਜੀ ਵਾਂਗੂ ਕਿਰਤ ਕਰੀਏ, ਘਰ ਬਾਰ ਬਣਾਈਏ, ਆਰਾਮ ਨਾ ਰਹੀਏ? ਅਸੀਂ ਕਿਉਂ ਮਾਤਾ ਪਿਤਾ ਨੂੰ ਛੱਡ ਕੇ ਤੁਰੇ ਫਿਰਦੇ ਹਾਂ? ਇਹ ਚੀਜ਼ਾਂ ਸਾਨੂੰ ਕਹਿਣੀਆਂ ਪੈਣੀਆਂ ਨੇ, ਇਹ ਸਾਡਾ ਫਰਜ਼ ਹੈ ਭਾਈ। ਤੁਹਾਡੇ ਕੀ ਫਰਜ਼ ਨੇ ਤੁਸੀਂ ਆਪ ਪਛਾਣ ਲੈਣਾ। ਹੁਣ ਇੱਕ ਭੇਟਾ ਹੈ ਜਿਹੜੀ ਆਪ ਜੀ ਸਾਰੇ ਜਾਣੇ ਦਿਓ, ਬੇਨਤੀ ਕਰਿਓ। ਅੱਛਾ, ਭੇਟਾ ਲੈ ਕੇ ਸਮਾਪਤੀ ਕਰਨ ਲੱਗੇ ਭਾਈ, ਭੇਟਾ ਤੇ ਲੈ ਲਈਏ। ਗੁਰੂ ਚਰਨਾਂ ਵਿੱਚ ਜੁੜ ਬੈਠੀ ਹਾਂਜੀ ਖਾਲਸਾ ਜੀ। ਦੂਸਰੀ ਗੱਲ, ਆਹ ਜਿਹੜਾ ਕਲਿੱਪ ਇੱਥੋਂ ਸ਼ੁਰੂ ਕੀਤਾ ਗਿਆ, ਜਿਹੜਾ ਨਿੰਦਕਾਂ ਵੱਲੋਂ ਵੀ ਪਿੱਛੋਂ ਨਹੀਂ ਸ਼ੁਰੂ ਕੀਤਾ ਗਿਆ, ਜਿੱਥੋਂ ਖਾਲਸਾ ਜੀ ਨੇ ਪ੍ਰਧਾਨ ਦਾ ਨਾਮ ਵੀ ਲਿਆ, ਹਾਂ ਵੀ ਤੁਸੀਂ ਮੁੱਖ ਸੇਵਾਦਾਰ ਆ, ਤੁਹਾਨੂੰ ਇਹ ਚਾਹੀਦਾ ਆ ਵੀ ਸਿੱਖੀ ਦਾ ਪ੍ਰਚਾਰ ਹੋਰ ਕਰੋ, ਜਿੱਥੇ ਵਿਵਾਦਕ ਗੱਲਾਂ ਨੇ ਉਹਨਾਂ ਦਾ ਨਿਰਣਾ ਕਰਨਾ। ਪਰ ਇਹ ਦੇਖੋ ਕਿਸ ਤਰ੍ਹਾਂ ਚਲਾਕੀ ਕਰਦੇ ਨੇ, ਹਰ ਵਾਰੀ ਇੱਥੋਂ ਵੀਡੀਓ ਚੱਕੀ ਆ ਜਿੱਥੇ ਪਤਾ ਵੀ ਨਾ ਲੱਗੇ ਵੀ ਪ੍ਰਧਾਨ ਨੂੰ ਕੀ ਗਿਆ, ਬਸ ਉਹਦਾ ਇਸੇ ਕਰਕੇ ਅੱਜ ਭਾਵੇਂ ਤੁਹਾਡਾ ਬਿਜ਼ੀ ਵੀ ਹਾਂ ਪਰ ਇਹ ਬਹੁਤ ਜ਼ਰੂਰੀ ਸੀ, ਕਿਉਂਕਿ ਸਾਡਾ ਵੀ ਫਰਜ਼ ਬਣਦਾ ਵੀ ਜਿੱਥੇ ਕੋਈ ਇਸ ਤਰ੍ਹਾਂ ਦੇ ਇਹ ਸਾਡੇ ਜਿਹੜੇ ਕੁਝ ਬੈਠੇ ਨੇ ਅਖੌਤੀ ਫੇਸਬੁੱਕ 'ਤੇ ਵੀ, ਉਹਨਾਂ ਦਾ ਵੀ ਉਹਨਾਂ ਜੋਗਾ ਤਾਂ ਆਪਣੀ ਡਿਊਟੀ ਵੀ ਬਣਦੀ ਹਰ ਇੱਕ ਦੀ। ਤੁਸੀਂ ਦੇਖਿਆ ਕਿ ਕਿੱਦਾਂ ਇਹਨਾਂ ਨੂੰ ਅਸੀਂ ਪਿਆਰ ਨਾਲ ਬੇਨਤੀ ਕੀਤੀ ਹੈ ਕਿ ਸਾਡੇ ਗੁਰੂ ਘਰ ਦੀ ਇਹ ਮਰਿਆਦਾ ਨਹੀਂ, ਅਸੀਂ ਕੋਈ ਵੀ ਇੱਥੇ ਕੰਟਰੋਵਰਸ਼ੀਅਲ ਕੰਮ ਨਹੀਂ। ਤੁਹਾਨੂੰ ਬੇਨਤੀ ਕਰਨ ਦੇ ਬਾਵਜੂਦ ਤੁਸੀਂ ਆਪਣਾ ਨਾਟਕ ਨਹੀਂ ਮੰਨਣਾ, ਤੁਸੀਂ ਸੰਗਤ ਨੂੰ ਇਹ ਦੱਸ ਸਕਦੇ ਆ ਕਿ ਤੁਸੀਂ ਇਹ ਦੇਖੋ ਜੀ, ਤੁਸੀਂ ਵੀ ਸਾਰਾ ਪ੍ਰਚਾਰ ਸੁਣਿਆ ਤੇ ਇਸ ਨੂੰ ਇਹ ਨਾਟਕ ਦੱਸ ਰਿਹਾ, ਇਹ ਜੋ ਵੀ ਆਪਣੇ ਆਪ ਨੂੰ ਮੁੱਖ ਸੇਵਾਦਾਰ ਖਵਾਉਣ ਵਾਲਾ ਤੇ ਨਾਟਕ ਦੱਸ ਰਿਹਾ ਇਹ ਖਾਲਸਾ ਜੀ। ਹੁਣ ਤੁਸੀਂ ਇਸ ਚੀਜ਼ ਨੂੰ ਦੇਖਣਾ ਇਹ ਨਾਟਕ ਸੀ ਕੀ ਸੀ। ਹੁਣ ਇੱਥੇ ਮਾਵਾਂ ਭੈਣਾਂ ਬੀਬੀਆਂ ਬੈਠੀਆਂ ਨੇ, ਇਹਨਾਂ ਦੀ ਹਜ਼ੂਰੀ ਵਿੱਚ ਦਸਮ ਗ੍ਰੰਥ ਦਾ ਪਾਠ ਕਰ ਸਕਦੇ ਕੀ? ਇਹ ਮਾਈਆਂ ਬੀਬੀਆਂ ਉਹ ਸੁਣ ਸਕਦੀਆਂ ਦਸਮ ਗ੍ਰੰਥ ਦਾ ਪਾਠ? ਹਾਂ, ਵੈਸੇ ਆਪ ਜੀ ਨੂੰ ਇਹ ਸੋਹਣਾ ਕਰ। ਕੱਲ ਵੀ ਇੱਕ ਕਮੈਂਟ ਆਇਆ ਸੀ ਜੀ, ਖਾਲਸਾ ਜੀ ਨੇ ਕਿਹਾ ਨਹੀਂ ਮੈਂ ਸੁਣਾ ਸਕਦਾ ਦਸਵੀਂ ਜੀ ਦਾ ਪਾਠ, ਉਹਨਾਂ ਨੂੰ ਦੇਖੋ ਹੁਣ ਵੀ ਹਾਂ ਕਿਹਾ। ਇਹ ਨੋਟ ਕਰਨ ਵਾਲੀਆਂ ਚੀਜ਼ਾਂ, ਬਾਕੀ ਕੱਲ੍ਹ ਵੀ ਦੱਸਿਆ ਸੀ ਇਹਨੂੰ ਮੁੱਖ ਸੇਵਾਦਾਰ ਨੂੰ, ਇਹ ਪੁੱਛ ਲਓ ਭਾਈ ਸਵੇਰੇ ਨਿਤਨੇਮ ਸ਼ਾਇਦ ਤੁਹਾਡੇ ਇਸ ਗੁਰਦੁਆਰੇ ਵੀ ਤਿੰਨ ਬਾਣੀਆਂ ਪੜ੍ਹੀਆਂ ਗਈਆਂ ਹੋਣਗੀਆਂ, ਫਿਰ ਅਰਦਾਸ ਹੋਈ ਹੋਵੇਗੀ, ਆਹ ਹੁਣ ਤੇਰੇ ਪ੍ਰੋਗਰਾਮ ਤੋਂ ਬਾਅਦ ਫਿਰ ਅਰਦਾਸ ਹੋਣੀ ਆ, ਉਹ ਦੱਸ ਦਿਓ ਕਿੱਥੋਂ ਆਈ ਉਹ ਸ਼੍ਰੀ ਦਸਵੀਂ ਜੀ ਤੋਂ ਨਹੀਂ ਆਈ ਕਿੱਥੋਂ ਆਈ। ਹੁਣ ਵੀ ਜਦੋਂ ਇਹ ਆਪ ਖੜ੍ਹਾ ਹੋਇਆ ਤਾਂ ਇਹਨੇ ਫਤਿਹ ਬੁਲਾਈ ਆ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਅਤੇ ਉਹ ਦੱਸ ਦਿਓ ਕਿੱਥੋਂ ਆਈ ਆ, ਤੂੰ ਤਾਂ ਆਪ ਵੀ ਸੁਣਾ ਹਟਿਆ, ਸਿਰਫ ਅਤੇ ਸਿਰਫ ਸੰਗਤ ਨੂੰ ਗੁੰਮਰਾਹ ਕਰਨਾ ਅਤੇ ਦੋ ਫਾੜ ਕਰਨਾ, ਇਹਨਾਂ ਬੰਦ ਇੱਕੋ ਇੱਕ ਮੰਤਵ ਹੈ ਇਹਨਾਂ ਦਾ ਜੀ। ਅਤੇ ਬਾਕੀ ਚਲੋ ਆਪਾਂ ਵੀਡੀਓ ਫਿਨਿਸ਼ ਕਰਦੇ ਜਲਦੀ। ਅਸੀਂ
ਨਹੀਂ ਜਬਰ ਜਬਰ ਮੁੱਤੇ ਗੱਲ ਕਰ ਲੈਂਦੇ ਜਬਰ ਗੱਲ ਦੇਖੋ ਹੁਣ ਸ਼ਾਇਦ ਕਿਸੇ ਨੂੰ ਅੱਗੇ ਹੋ ਕੇ ਕੁਛ ਗੱਲ ਕਰਨੀ ਚਾਹੀਦੀ ਆ ਤੇ ਉਹਨਾਂ ਨੂੰ ਇਹ ਗੁੰਡਾਗਰਦੀ ਦੱਸ ਰਹੇ ਨੇ ਆਪ ਇਹ ਖੁਦ ਕੀ ਕਰ ਰਿਹਾ ਗੁੰਡਾਗਰਦੀ ਤੇ ਆਪ ਇਹ ਗੁਰਦੁਆਰੇ ਦਾ ਇੱਕ ਜਿਹੜੇ ਬਣਾ ਕੇ ਬਿਲਡਿੰਗ ਮੈਂ ਰਹਿ ਸਕਦਾ ਬਣਾ ਕੇ ਗੁਰੂ ਸਾਹਿਬ ਜੀ ਦਾ ਉੱਥੇ ਪ੍ਰਕਾਸ਼ ਕਰਕੇ ਜਦ ਗੁਰੂ ਸਾਹਿਬ ਦਾ ਉੱਥੇ ਸਿਧਾਂਤ ਹੀ ਕੋਈ ਨਹੀਂ ਹੈਗਾ ਤੇ ਗੁੰਡਾਗਰਦੀ ਦਾ ਭਾਈ ਤੂੰ ਖੁਦ ਕਰ ਰਿਹਾ ਆਪ ਜਿਹੜੀ ਉੱਥੇ ਦੀ ਲੋਕਲ ਸੰਗਤ ਹੈ ਜੀ ਇਹ ਹੁਣ ਦੱਸ ਦਿਓ ਜੀ ਇਹ ਇਕੱਲੇ ਦਾ ਗੁਰਦੁਆਰਾ ਹੈ ਜੀ ਸੰਗਤ ਨੇ ਸਾਰੀ ਪੈਸੇ ਦੇ ਕੇ ਬਣਾਇਆ ਹੋਣਾ ਜੇ ਤੇਰੇ 'ਚ ਕੋਈ ਜ਼ਰੂਰਤ ਆ ਤੂੰ ਇੰਗਲਿਸ਼ ਬਹੁਤ ਹੀ ਜਾਣਦਾ ਤੇ ਉਹਨੂੰ ਕਹਿੰਦਾ ਵੀ ਆ ਤੇ ਨਾ ਮੈਂ ਬੈਠ ਕੇ ਵਿਚਾਰ ਕਰਦਾ ਫਿਰ ਤਾਂ ਤੈਨੂੰ ਅਸੀਂ ਵੀ ਮੰਨ ਜਾਂਦੇ ਧੱਕਾ ਬਈ ਧੱਕਾ ਮਸੰਦੋ ਬਹੁਤਾ ਚਿਰ ਚੱਲਣਾ ਨਹੀਂ ਇਹ ਤੇ ਬਾਕੀ ਚਲੋ ਆ ਵੀਡੀਓ ਜਲਦੀ ਖਸ ਵੈਸੇ ਤੇ ਦੇਖੋ ਅਸੀਂ ਆਪ ਜੀ ਦਾ ਇਹ ਕਾਰਜ ਜਿਹੜਾ ਹੈ ਨਾ ਅਸੀਂ ਭੇਟਾਂ ਤੇ ਲੈ ਲਈਏ ਭੇਟਾਂ ਤੇ ਲੈ ਲਈਏ ਗੁਰੂ ਸਾਹਿਬ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਸਾਖੀ ਨੂੰ ਮਾਫੀ ਚਾਹੁੰਦੇ ਹਾਂ ਇੰਸਟਰਕਸ਼ਨ ਦੇ ਮਗਰ ਦਰਅਸਲ ਭਾਈ ਸਾਹਿਬ ਨੂੰ ਬੇਨਤੀ ਕੀਤੀ ਗਈ ਸੀ ਕਿ ਗੁਰੂ ਗ੍ਰੰਥ ਸਾਹਿਬ ਦੇ ਭਗਤਾਂ ਦੀ ਬਾਣੀ ਹੈ ਭੱਟਾਂ ਦੀ ਬਾਣੀ ਹੈ ਸਾਡੇ ਕੋਲ ਬਹੁਤ ਵੱਡਾ ਖਜ਼ਾਨਾ ਪਿਆ ਜਿਸ ਚੀਜ਼ ਨੂੰ ਅਗਰ ਅਸੀਂ ਨਹੀਂ ਡਿਸਕਸ ਕਰਨਾ ਚਾਹੁੰਦੇ ਤਾਂ ਉਹਨੂੰ ਡਿਸਕਸ ਕਰਨ ਦੀ ਕੋਈ ਖਾਸ ਜ਼ਰੂਰਤ ਨਹੀਂ ਹੈਗੀ ਬੱਚੇ ਕੀ ਕਰਨਗੇ ਸਾਨੂੰ ਵੀ ਪਤਾ ਜਿਸ ਚੀਜ਼ ਨੂੰ ਅਸੀਂ ਬੱਚਿਆਂ ਨੂੰ ਦੱਸਣਾ ਨਹੀਂ ਚਾਹੁੰਦੇ ਅਗਰ ਉਹਦੇ ਅਸੀਂ ਅੱਛਾ ਜਾਂ ਮਾੜਾ ਕਹਾਂਗੇ ਬੱਚਿਆਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਨਗੇ ਉਹਦੇ 'ਚ ਵਾਰ ਵਾਰ ਘਰਾਂ 'ਚ ਵੀ ਆਏਗਾ ਗੁਰਦੁਆਰਿਆਂ 'ਚ ਵੀ ਆਏਗਾ ਇਸ ਕਰਕੇ ਸਾਡੇ ਗੁਰੂ ਘਰ ਦੀ ਮਰਿਆਦਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਕਿਸੇ ਵੀ ਟੌਪਿਕ 'ਤੇ ਗੱਲ ਨਹੀਂ ਕਰਦੇ ਫਿਰ ਭਾਈ ਸਾਹਿਬ ਨੂੰ ਗੁਰਸਾਖੀ ਨੂੰ ਮਾਫੀ ਚਾਹਾਂਗਾ ਗੁਰੂ ਹਾਂਜੀ ਖਾਲਸਾ ਜੀ ਹੁਣ ਇਹ ਜਿਹੜਾ ਦੂਸਰਾ ਵਿਸ਼ਾ ਸੈਕਟਰੀ ਹੋਵੇ ਸਟੇਜ ਸੈਕਟਰੀ ਸਟੇਜ ਦਾ ਉਹ ਵੀ ਇਹ ਕਹਿ ਰਿਹਾ ਆ ਵੀ ਅਸੀਂ ਬੱਚਿਆਂ ਨੂੰ ਨਹੀਂ ਦੱਸਣਾ ਚਾਹੁੰਦੇ ਹਾਂ ਭਾਈ ਤੂੰ ਆਪਣੇ ਬੱਚਿਆਂ ਨੂੰ ਨਾ ਦੱਸ ਜੇ ਤੇਰੇ ਬੱਚੇ ਨੂੰ ਤੂੰ ਆਪਣੇ ਮਾਂ ਬਾਪ ਬਾਰੇ ਆਪਣੇ ਦਾਦੇ ਪੜਦਾਦਿਆਂ ਬਾਰੇ ਨਹੀਂ ਦੱਸਣਾ ਤੂੰ ਨਾ ਦੱਸ ਉਹ ਤੇਰੀ ਮੌਜ ਹੋ ਸਕਦੀ ਆ ਇਹ ਪੰਥ ਦਾ ਗੁਰੂ ਸਾਹਿਬ ਜੀ ਦਾ ਇਤਿਹਾਸ ਆ ਗੁਰੂ ਸਾਹਿਬ ਜੀ ਨੇ 239 ਸਾਲ ਲਾਏ ਆ ਇਹ ਤੁਸੀਂ ਲੋਕ ਦੋ ਚਾਰ ਲੋਕ ਖਤਮ ਨਹੀਂ ਕਰ ਸਕਦੇ ਜੀ ਖਾਲਸਾ ਜੀ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਅਤੇ ਇੰਨੀ ਬੇਨਤੀ ਜ਼ਰੂਰ ਆ ਜਦੋਂ ਕੋਈ ਵੀਡੀਓ ਇਸ ਤਰ੍ਹਾਂ ਕਰਦੇ ਹਾਂ ਜ਼ਰੂਰ ਸ਼ੇਅਰ ਕਰਦਿਆ ਕਰੋ ਜੀ ਅਤੇ ਜੇ ਹੁਣ ਤੁਸੀਂ ਆ ਗੁਰੂ ਮਹਾਰਾਜ ਦੇ ਆਗਮਨ ਦਿਹਾੜੇ ਆ ਰਹੇ ਆ 2 ਤਰੀਕ ਨੂੰ ਅਤੇ ਇਹ ਲੋਕ ਕਿਉਂਕਿ ਪਿੱਛੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੀ ਪ੍ਰਕਾਸ਼ ਦਿਹਾੜੇ ਬੜੇ ਹੀ ਧੂਮਧਾਮ ਨਾਲ ਮਨਾਏ ਗਏ ਨੇ ਇਹਨਾਂ ਲੋਕਾਂ ਤੋਂ ਇਹ ਚੀਜ਼ਾਂ ਵੇਖੀਆਂ ਨਹੀਂ ਜਾਂਦੀਆਂ ਹੁਣ ਜਿਹੜੀ ਇੱਕ ਲੜਾਈ ਆਪਾਂ ਕਹਿ ਦਿੰਦੇ ਕੋਈ ਜਥੇਬੰਦੀਆਂ ਦੀ ਨਹੀਂ ਇਹ ਅਧਰਮੀਆਂ ਅਤੇ ਧਰਮੀਆਂ ਦੀ ਇਹ ਜੋ ਲੜਾਈ ਹੈ ਇਹ ਪਹਿਲਾਂ ਤੋਂ ਹੀ ਚੱਲਦੀ ਆਈ ਆ ਜੀ ਅਤੇ ਹੋਈ ਕੋਈ ਵੀ ਭੁੱਲ ਚੁੱਕ ਦੀ ਖਿਮਾ ਚਾਹੁੰਦਾ ਜੀ ਬਾਕੀ ਇਹ ਵੀਡੀਓ ਸ਼ੇਅਰ ਜ਼ਰੂਰ ਤੁਸੀਂ ਕਰ ਦਿਓ ਜੇ ਤੁਹਾਨੂੰ ਚੰਗੀ ਲੱਗੇ ਜੀ ਅਤੇ ਫਿਰ ਮਿਲਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ